आम आदमी पार्टी सरदार भगवंत सिंह मान मुख्यमंत्री पंजाब ते साडे आम आदमी पार्टी के नैशनल कन्वीनर मुख्यमंत्री दिल्ली श्री अरविंद केजरीवाल जी वालों पंजाब नूं बचाउण लई वख वख समें ते चंगे काम किए जा रहे हैं। 3 महीने के लगभग सरकार बनी हुए ते जिन्ने भी काम किए शलाघा जो काम किए ते जिहड़े मुद्दे ते साडी सरकार लोकां ने बनाई सी आम आदमी पार्टी नूं वोटां पाईआं सन असी आप खुद हर स्टेज तो यह गल कहिंदे रहे। मैं खुद हर स्टेज तो कहिंदा रहा कि जिहड़े हीरोइन स्मैक वेचदे आ उह सानूं वोट ना पाउण। असी सरकार बनी तो हीरोइन स्मैक नहीं विकन देनी ते वीरो इह गल वी सही आ असी हीरोइन स्मैक विकन नहीं देनी ते जिहड़े समगलर जिहड़े नशे दे तस्कर जिहड़ा इह काम करदे आ हीरोइन स्मैक वेचदे आ उह गल कन्न खोल के सुन लैण क्योंकि मुख्यमंत्री सरदार भगवंत सिंह मान जी वालों भी पुलिस अफसरां नूं निर्देश दे दिते गए आ कि नशा तस्करां नूं वध तों वध सजावां दित्तियां जाण ते उन्हां ते वध तों वध परचे करके उन्हां नूं अंदर कीता जावे। मेरे नाल साडा पट्टी हलके दा सारा ही पुलिस प्रशासन मौजूद आ सारे ही SHO सपान चौकी इंचार्ज सपान DSP सरदार सतनाम सिंह जी इन्हां नूं भी प्रण लिया गया कि असीं पट्टी हलके नूं नशा मुक्त करन दा जिहड़ा अभियान आरंभिया इहनूं नशा मुक्त जल्दी नशा मुक्त करांगे पट्टी हलके नूं। देखो जिहड़े पुत चले गए आ मावां दे उहनां दा सानूं वी दर्द आ जिहड़े पुत गए आ इह उहनां नूं उहनां मावां नूं ते उहनां पिउआं नूं उहनां भैणां नूं पुछो जिन्हां दे घरां चों उहनां दे चिराग चले गए आ। मैनूं बड़ा दुख आ उहनां दे पुत्तां दे जाण दा क्योंकि उह साडे वी पुत साडे वी उह भरा ने। बड़ी वड्डी घाट पई आ जदों किसे दा पुत तुर जांदा उहनूं पुछ के वेखो। कई घर इहो जिहे आ जिन्हां दे घरां दे विच जे 2 पुत जां 3 पुत सन उह तिन्ने ही नशे दा शिकार हो के दुनिया तों चले गए। चुल्ल्यां ते घा हो के आ नौवां उहनां दीआं बच्चे लै के आपदे पेक्यां नूं चल गईआं घर बर्बादी दे कंढिआं ते खड़े हो गए आ। साडे तों हुण इह दुख होर वेख्या नहीं जांदा जिहड़ा इहनां रवायती पार्टीआं ने घर घर गली गली महल्ले महल्ले हीरोइन स्मैक दा जहर वाड़िआ उहनूं खतम कर लई जिहड़ा असीं प्राण लिआ उह खतम करके दम लवांगे। ते मैं जिहड़े हीरोइन स्मैक दे तस्कर ने जिहड़े समगलर ने मैं उन्हां नूं इह चेतावनी दिंदा कि तुहाडे मूंह वल वेख लिआ 3 महीने तों वध समां लंघ गिआ जां ते आपदे कोई होर काम कर लो जां इह पट्टी हलका छड्ड के पासे इत्थों चले जाओ पंजाब चों जां ते पाकिस्तान अफगानिस्तान नूं चले जाओ जे इहो जिहे काम करने आ। साडी पंजाब पुलिस ने ते पंजाब सरकार ने इह हीरोइन स्मैक जिहड़ी आ इह ना ते विकण देणी आ ते ना हीरोइन स्मैक दे तस्कर जिहड़े गलत नशे वेचदे आ इहनां दे तस्कर ना पंजाब च रहिण देणे आ। मेरे नाल पंजाब पुलिस इह सारी ने प्रण कीता ਕਿ ਅਸੀਂ ਹੀਰੋਇਨ ਸਮੈਕ ਤੋਂ ਪੱਟੀ ਹਲਕੇ ਨੂੰ ਪੰਜਾਬ ਨੂੰ ਨਜਾਤ ਦਵਾਵਾਂਗੇ। ਮੰਤਰੀ ਸਾਹਿਬ ਸਾਡੇ ਪੰਜਾਬ ਸਰਕਾਰ ਵੱਲੋਂ ਤੇ ਸਾਡੇ ਮਾਨਯੋਗ DGP ਸਾਹਿਬ ਵੱਲੋਂ ਸਾਡੇ ਮਾਨਯੋਗ SSP ਸਾਹਿਬ ਵੱਲੋਂ ਸਾਨੂੰ ਪੂਰੀਆਂ ਸਖਤ ਹਦਾਇਤਾਂ ਨੇ ਕਿ ਜਿਹੜਾ ਨਸ਼ਾ ਹੈ ਇਹਨੂੰ ਪੂਰੀ ਤਰ੍ਹਾਂ ਪੰਜਾਬ ਵਿੱਚੋਂ ਆਪਣੇ ਡਿਸਟ੍ਰਿਕਟ ਵਿੱਚੋਂ ਖਤਮ ਕਰਨਾ ਹੈ। ਅਸੀਂ ਤਰਨ ਤਾਰਨ ਜ਼ਿਲ੍ਹੇ ਵੱਲੋਂ ਤੁਹਾਨੂੰ ਇਹ ਵਿਸ਼ਵਾਸ ਦਵਾਉਣਾ ਹੈ ਕਿ ਅਸੀਂ ਪੱਟੀ ਜ਼ਿਲ੍ਹੇ ਨੂੰ ਨਸ਼ਾ ਮੁਕਤ ਕਰਾਂਗੇ। ਇਸ ਗੱਲ ਦਾ ਅਸੀਂ ਪ੍ਰਣ ਮਾਨਯੋਗ DGP ਸਾਹਿਬ ਪੰਜਾਬ ਮਾਨਯੋਗ SSP ਸਾਹਿਬ ਅਤੇ ਮਾਨਯੋਗ ਸਾਡੇ ਮੰਤਰੀ ਸਾਹਿਬ ਹਾਜ਼ਰੀ ਦੇ ਵਿੱਚ ਅੱਜ ਅਸੀਂ ਸਾਰੇ SHO ਸਾਹਿਬਾਨ ਅਤੇ ਸਾਰੀ ਸਬ ਡਿਵੀਜ਼ਨ ਦੀ ਪੁਲਿਸ ਨੇ ਪ੍ਰਣ ਕੀਤਾ ਹੈ ਕਿ ਜੋ 6ਵਾਂ ਦਰਿਆ ਨਸ਼ਿਆਂ ਦਾ ਸਾਡੇ ਪੰਜਾਬ ਵਿੱਚ ਚੱਲ ਰਿਹਾ ਹੈ ਇਸ ਨੂੰ ਅਸੀਂ ਜਿਹੜਾ ਵਾ ਹਰ ਹੀਲੇ ਜਿਹੜਾ ਖਤਮ ਕਰਾਂਗੇ ਅਤੇ ਪੱਟੀ ਸ਼ਹਿਰ ਨੂੰ ਜਿਹੜਾ ਨਸ਼ਾ ਮੁਕਤ ਕਰਾ ਕੇ ਹੀ ਸਾਹ ਲਵਾਂਗੇ। ਮੈਂ ਚੇਤਾਵਨੀ ਦੇਣਾ ਚਾਹੁੰਦਾ ਵਾਂ ਇਹ ਮੀਡੀਆ ਰਾਹੀਂ ਕਿ ਜਿਹੜੇ ਵੀ ਲੋਕ ਜਿਹੜੇ ਤਸਕਰ ਸਾਡੇ ਪੱਟੀ ਦੇ ਵਿੱਚ ਨਸ਼ਾ ਤਸਕਰੀ ਕਰਦੇ ਨੇ ਉਹ ਜਾਂ ਦਾ ਬੰਦੇ ਦੇ ਪੁੱਤ ਬਣ ਕੇ ਸੁਧਰ ਜਾਓ ਹੋਰ ਕੋਈ ਕੰਮ ਕਰ ਲਓ ਨਹੀਂ ਤੇ ਉਹਨਾਂ ਦੀ ਜਿਹੜੀ ਅਸਲੀ ਜਗ੍ਹਾ ਸਲਾਖਾਂ ਦੇ ਪਿੱਛੇ ਆ ਉਹ ਜਲਦੀ ਤੋਂ ਜਲਦੀ ਆਪਣੀ ਤਿਆਰੀ ਕਰ ਲੈਣ ਉਹਨਾਂ ਨੂੰ ਸਲਾਖਾਂ ਦੇ ਪਿੱਛੇ ਭੇਜਿਆ ਜਾਊਗਾ। ਜੈ ਹਿੰਦ। ਪੰਜਾਬ ਸਰਕਾਰ ਮਾਨਯੋਗ DGP ਸਾਹਿਬ ਅਤੇ ਸਾਡੇ SSP ਸਾਹਿਬ ਸਾਡੇ ਇਸ ਤੋਂ ਸੀਨੀਅਰ ਅਫਸਰ ਨੇ ਵੱਲੋਂ ਜੋ ਵੀ ਨਸ਼ਾ ਨੂੰ ਬੰਦ ਕਰਨ ਲਈ ਮੁਹਿੰਮ ਚਲਾਈ ਗਈ ਆ ਉਸ ਦੇ ਵਿੱਚ ਅਸੀਂ ਪੱਟੀ ਹਲਕੇ ਦੇ ਸਾਰੇ ਅਫਸਰਾਂ ਇਸ ਗੱਲ ਦਾ ਤਹੱਈਆ ਕਰਦੇ ਹਾਂ ਕਿ ਕਿਸੇ ਵੀ ਇਲਾਕੇ ਦੇ ਵਿੱਚ ਨਸ਼ਾ ਬਿਲਕੁਲ ਨਹੀਂ ਵਿਕਣ ਦਿੱਤਾ ਜਾਊਗਾ। ਇਸ ਨੂੰ ਹਰ ਹਾਲਤ ਵਿੱਚ ਬੰਦ ਕਰਨ ਦਾ ਹਰ ਹਾਲਤ ਬੰਦ ਕੀਤਾ ਜਾਊਗਾ ਇਸ ਨੂੰ ਬਿਲਕੁਲ ਹੀ।
ਤੇ ਮੈਂ ਮਾਪਿਆਂ ਨੂੰ ਅਪੀਲ ਕਰਦਾ ਕਈ ਰੀ ਕੀ ਹੁੰਦਾ ਕਿ ਕਿਸੇ ਦਾ ਬੱਚਾ ਓਵਰਡੋਜ਼ ਨਾਲ ਜਦੋਂ ਡੈਥ ਹੋ ਜਾਂਦੀ ਆ ਤੇ ਉਹ ਮਾਪੇ ਉਹਦਾ ਲੋਕਾਂ ਤੋਂ ਲਕਾ ਰੱਖਦੇ ਆ ਪਰਹੇਜ ਕਰਦੇ ਆ ਕਿ ਸਾਡੀ ਬਦਨਾਮੀ ਹੋਊ ਮੈਂ ਮਾਪਿਆਂ ਨੂੰ ਅਪੀਲ ਕਰਦਾ ਮੈਂ ਤੇ ਇਹ ਕਹਿੰਦਾ ਵੀ ਕਿਸੇ ਦੇ ਪੁੱਤ ਨੂੰ ਕੁਝ ਨਾ ਹੋਵੇ ਹਰੇਕ ਦਾ ਪੁੱਤ ਮਾਪਿਆਂ ਦੀਆਂ ਅੱਖਾਂ ਸਾਹਮਣੇ ਰਵੇ ਮੈਨੂੰ ਕਈ ਮਾਵਾਂ ਦੇ ਫੋਨ ਆਉਂਦੇ ਆ ਕਿ ਸਾਡੇ ਬੱਚਿਆਂ ਨੂੰ ਪਰਚਾ ਕਰਾ ਕੇ ਜੇਲ੍ਹ ਚ ਅੰਦਰ ਬੰਦ ਕਰਾ ਦਿਓ ਸਾਡੇ ਬੱਚੇ ਸਾਨੂੰ ਕੁੱਟ ਕੇ ਸਾਡੇ ਨਾਲ ਕੁੱਟ ਮਾਰ ਕਰਕੇ ਘਰੋਂ ਪੈਸੇ ਲੈ ਜਾਂਦੇ ਆ ਜੇ ਪੈਸੇ ਨਹੀਂ ਮਿਲਦੇ ਪੱਖੇ ਲਾ ਕੇ ਲੈ ਜਾਂਦੇ ਘਰ ਦਾ ਸਮਾਨ ਵੇਚਦੇ ਆ ਘਰ ਦਾ ਸਮਾਨ ਵੇਚ ਕੇ ਤੇ ਉਹ ਆਪਣੇ ਨਸ਼ੇ ਦੀ ਪੂਰਤੀ ਕਰਦੇ ਆ ਤੇ ਮੈਂ ਉਹਨਾਂ ਮਾਪਿਆਂ ਨੂੰ ਇਹ ਬੇਨਤੀ ਕਰਦਾ ਅਪੀਲ ਕਰਦਾ ਜੇ ਕਿਤੇ ਅਣਹੋਣੀ ਹੁੰਦੀ ਆ ਤੇ ਤੁਸੀਂ ਬੇਖੌਫ ਬੇਝਿਜਕ ਪੁਲਿਸ ਨੂੰ ਆਪਦੇ ਬਿਆਨ ਦਿਓ ਜੇ ਕਿਸੇ ਦਾ ਕੋਈ ਬੱਚਾ ਜਾਂਦਾ ਉਹਦੇ ਤੇ ਜਿਹੜੇ ਕੋਈ ਲਾਗੇ ਵਾਲੇ ਨਸ਼ਾ ਤਸਕਰ ਨੇ ਜਿਨ੍ਹਾਂ ਤੇ ਉਹ ਬਿਆਨ ਦੇਣਗੇ ਮਾਪੇ ਉਹਨਾਂ ਤੇ ਉਹ ਕਤਲ ਦੇ ਮੁਕਦਮੇ ਦਰਜ ਕੀਤੇ ਜਾਣਗੇ ਇਹ ਪਿੱਛੇ ਵਾਲਾ ਕੰਮ ਨਹੀਂ ਹੋਵੇਗਾ ਕਿ ਨਸ਼ੇ ਵੇਚੀ ਜਾਣ ਤੇ ਮਹੀਨੇ ਭਰੀ ਜਾਣ ਤੇ ਨਸ਼ਾ ਤਸਕਰ ਬੇਖੌਫ ਘੁੰਮੀ ਜਾਣ ਮੈਂ ਮਾਪਿਆਂ ਨੂੰ ਵੀ ਅਪੀਲ ਕਰਦਾ ਜੇ ਕਿਸੇ ਦੇ ਬੱਚੇ ਦੀ ਇਸ ਤਰ੍ਹਾਂ ਘਟਨਾ ਦੇ ਵਿੱਚ ਕੋਈ ਮੌਤ ਹੁੰਦੀ ਆ ਉਹ ਆਪਣੇ ਬੱਚੇ ਦੀ FIR ਦਰਜ ਕਰਾਉਣ ਤੇ ਜਿਹੜੇ ਨਸ਼ਾ ਤਸਕਰ ਤੇ ਸ਼ੱਕ ਆ ਉਹਦੇ ਤੇ ਬਣਦੀ ਕਾਰਵਾਈ ਕਤਲ ਦਾ ਮੁਕਦਮਾ ਦਰਜ ਕਰਾਉਣ ਸਾਡੇ ਪੁਲਿਸ ਅਫਸਰ ਸਹਿਬਾਨ ਇਮਾਨਦਾਰੀ ਨਾਲ ਤਨਦੇਹੀ ਨਾਲ ਅੱਜ ਧਈਆ ਕੀਤਾ ਕਿ ਅਸੀਂ ਪੱਟੀ ਹਲਕੇ ਨੂੰ ਪੰਜਾਬ ਨੂੰ ਨਸ਼ਾ ਮੁਕਤ ਕਰਕੇ ਰਵਾਂਗੇ।